लेकिन हम अपने नबी की बोली नहीं समझ आती, इसलिए हम मार खा रहे हैं। उलमा के करीब बैठो, लेकिन उलमा ने एक जहर वाला इल्म पढ़ा है। मेरी तकरीबन 70 साल उम्र है, मेरे सामने बड़े बड़े शेखुल हदीस गए, उस साल तो लोग ही जाते हैं, बाद में क्यों नहीं मीदार से बैठते? आप बताएं। मौलाना खादिम के अलावा मैंने 10 लोग मीदार से बैठे, मौलाना खादिम मीदार से देखो क्यों बैठे, क्यों बैठे? उन्होंने क्या बैठो नहीं, उसे सुकून मिलता है। कितने मिलता है सुकून? इसके अंदर मौजूद है, दूध के अंदर घी मौजूद है, आंडा के बच्चे मौजूद है, मेहंदी के पत्तियां रंग मौजूद है। तन मेरा रब सच्चे दा हुजरा, ते पाप कीरा जाती हूं, ना कर मिनता खाज खिदर दिया तेरे अंदर आ भी। अभी मौलाना खादिम ने पढ़िया सर 4 क्लासा, किनिया पढ़िया? अच्छा, किन्ना खर्चा भाई 4 क्लासा दे? अच्छा, ते हाफे ते किन्ना खर्चा होना है, मौलाना ते कितना खर्चा होना है? यार मैं तुम्हें तो सस्ते पासे ले जाऊंगा, अगर मेरी गल समझ गए ना तो थोड़ी नसल याद करेंगे। खर्चा थोड़ा तो फायदा ज्यादा। एक इंजीनियर है, खुद खड़ा होकर पेशाब कर रहे, खुद नमाज नहीं पढ़ता, जनाजा नहीं आता, उन्हें औलाद को क्या समझाना? अच्छा, मौलाना खादिम को काफिर डरते सर कि नहीं? हिंदू क्या दौड़ता बहुता सी? हाँ, क्या दौड़ता बहुता सी? टंगन आदियां कौन सन? असला उस को बाद होते ना सर काम कर दसो, वो टुर भी नहीं सकता तो डरते क्यों सन? नुकता हर बंदा नहीं समझेगा, डरते कि सन? जिदा ईमान बहुता सी, ईमान वास्ते डरते सन कि रंग वास्ते? ईमान वास्ते। ईमान लभदा ईमान वाला कुल, शराब लभदी है शराबियां कुल, जुआ मिलता जुआरियां कुल, ईमान मिलता ना ईमान वाला कुल। उनका दामन पकड़ो और अपने बच्चा नू दीन दी तलीम पढ़ाओ, ता जो तू जाए तो तेरा बच्चा खुद जनाजा पढ़ा दे, तू जाए तो तेरे घर कोई बेईमान आए तो जब चौकीदार खान बैठा होगा उसकी जरूरत ही नहीं जो अंदर आ जाए। इस वास्ते मैं आपको सस्ते पासे लेके जा रहा हूं, अगर मेरी बात समझ आई तो दोनों जहानों में कामयाबी देखो। ये मलक हनीफ ने मेरी बात मानी, 10-12 वो काम करो जिससे खुदा भी खुश हुए, मुस्तफ़ा भी खुश हुए, तेरा भी फायदा, तेरे वालदैन का भी फायदा, खानदान का भी फायदा। मौलाना खादिम कितने लोगों का ईमान बचा गया, बचा गया नहीं? एक बंदे की जेहन सोती है यार, चलो सारा तक गुजारा हो रहा है, बच्चा तो कुछ पढ़ाई यही होती है ना। अच्छा ये दसो, ये 1.5 मिनट में 2 मिनट में 1.5 करोड़ जमा हुआ? हाँ, सारा ही किया ना, सर्टिफिकेट बनानी है यार, अकल नहीं मर सकता इस वास्ते। अच्छा तो आज तक या जा जनाजा होया किसी का? यार जी उन्होंने आखिर मेरे जनाजे साहो, ये बात है यार कमाल है। अच्छा नवाज शरीफ की वाल, मैं सियासी नहीं, मैं गल हक नहीं करता, उसकी वालदा फौत हुई, सुना उन्हें ऐलान किया भाई मौलाना खादिम तू ज्यादा जनाजा होना चाहिए, होया इस तरह? फिर होया जनाजा ज्यादा? मौलाना खादिम ने क्या थी मेरे जनाजे साहो? यार जी बात है, मौलाना खादिम सुता हुआ है। अच्छा जद उसकी आखिरी तस्वीर ही सी, चेहरा वेखा क्या महसूस होता है सोया है जो फौत हो गया? हाँ, जेड़ा मोमिन है ना वो इस तरह होता है दूल्हे की तरह। हाँ, दूल्हे की तरह अपने नबी वास्ते हर से कुर्बान की, जिस दिल अंदर इश्क ना रचिया कुत्ते उसू चंगे हु, मालिक दे घर राखी कर दे साबिर भुखे नंगे हु, तर मालिक दा मुंह न छड़ दे हमें पहने ने सह सह जुते हु, उठ बोलिया हूं पीर मना अतबाजी ले गए कुत्ते थे तू कुत्ते। इस वास्ते यार मां अपनी बच्ची ते पर्दा रखे ते दोस्त ते क्या रब अपने नबी ते पर्दा नहीं पा सकता? हां रब नु पता है मौलाना खादिम दे नाल कोई नहीं उठिया, ते चलो नहीं कोई उठा था मैं करूने नु तो उठा देता ना। हां केड़े पासू आ गया? अच्छा दसो नजर आंदा है यार ऐसा दुश्मन है, कहने मुकाबला करना सुनते रहे पिछले
ਮੁਕਾਬਲਾ ਉਹ ਅੱਲਾ ਦੇ ਬੰਦੇ ਮੁਕਾਬਲਾ ਤਾਂ ਕਰੀਦਾ ਕੋਈ ਸ਼ਾਇਦ ਨਜ਼ਰ ਆਵੇ ਨਜ਼ਰ ਨਹੀਂ ਆਉਂਦਾ ਮੁਕਾਬਲਾ ਜਿਸ ਵਕਤ ਨਮਰੂਦ ਨੂੰ ਮੱਛਰ ਨਮਰੂਦ ਦੀ ਫੌਜ ਸੀ ਨਾ ਸਾਰਿਆਂ ਨੇ ਨਜ਼ੂਬੀ ਨੇ ਅੱਗਾ ਇੱਕ ਮੱਛਰ ਆਏਗਾ ਉਹ ਤੈਨੂੰ ਮਾਰ ਛੱਡੇਗਾ ਮੱਛਰ ਦੀ ਫੌਜ ਆਈ ਤਾਰੀਖ ਪੜ੍ਹ ਕੇ ਵੇਖੋ ਜਦੋਂ ਨਬੀ ਦੀ ਬੇਅਦਬੀ ਹੁੰਦੀ ਆਈ ਤਾਂ ਫਿਰ ਇਸੇ ਤਰ੍ਹਾਂ ਕੌਮਾਂ ਕਰੋ ਕਹਾਉਂਦੀਆਂ ਗਈਆਂ ਹੁਕਮ ਹੋਇਆ ਨਜ਼ੂਬੀਆਂ ਨੂੰ ਦੱਸਿਆ ਗਿਆ ਇੱਕ ਮੱਛਰ ਤੈਨੂੰ ਮਾਰੇਗਾ ਖਤਮ ਕਰੇਗਾ ਮੱਛਰਾਂ ਨੇ ਫੌਜ ਖਤਮ ਕਰ ਦਿੱਤੀ ਉਹ ਮੱਛਰ ਜਿਹੜਾ ਲੰਗੜਾ ਸੀ ਬੜੀ ਆਪਣੀ ਹਿਫਾਜ਼ਤ ਕਰਦੇ ਰਹੇ ਜਿਵੇਂ ਅੱਜ ਬੜੇ ਹਿੱਕੇ ਤਾਂ ਉਹ ਨਕਾਬ ਰਸਨ ਕਰਨ ਦੇ ਔਰਤਾਂ ਨੂੰ ਵੀ ਹੁਣ ਤਾਂ ਮਰਦ ਵੀ ਪੈ ਕਰਦੇ ਹਾਂ ਵੇਖੋ ਖੁਦ ਵੇਖੋ ਕਰਨ ਕਿ ਨਹੀਂ ਹਾਂ ਅੱਲਾਹ ਅਕਬਰ ਰੱਬ ਦਿਖਾ ਰਿਹਾ ਨਾ ਬਾਈ ਕਿਹੜੀ ਗੱਲ ਕਰ ਰਹੇ ਹਾਂ ਮੱਛਰ ਲੰਗੜਾ ਉਹ ਬੜੀ ਖਿਆਲ ਕੀਤਾ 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 ਉਹ ਲੰਗੜਾ ਮੱਛਰ ਅੰਦਰ ਆ ਗਿਆ ਮੈਂ ਸੁਣਿਆ ਉਹਦੀ ਹਮਸ਼ੀਰਾ ਚੌਕੀਦਾਰਾ ਕਰ ਰਹੀ ਸੀ ਬਈ ਅੰਦਰ ਰਾਵੇ ਅੰਦਰ ਆਇਆ ਤੇ ਇੱਕ ਬੈਠਾ ਪੜਦੇ ਤੇ ਕਹਿੰਦੇ ਇਹ ਅੱਖੀਦਾਰ ਨੱਕ ਵੜ ਗਿਆ ਵੜਿਆ ਕਿ ਨਹੀਂ ਵੜਿਆ ਫਿਰ ਉਸਨੂੰ ਤੋਹਫਾ ਕੀ ਮਿਲਿਆ ਫਿਰ ਛਿੱਤਰ ਕਿਆ ਮਿਲਦਾ ਸੀ ਜਿਹੜਾ ਆਵੇ ਦਰਬਾਰ ਮੈਂ ਕਿਆ ਕਰੇ ਜਿਹੜਾ ਆਵੇ ਜਿਹੜਾ ਆਵੇ ਯਾਰ ਮੈਂ ਹੈਰਾਨ ਹਾਂ ਇਹ ਕੋਈ ਛਿੱਤਰ ਆਪਣੇ ਆਪ ਨੂੰ ਮਾਰਦੇ ਹਨ ਉਹ ਬਾਈ ਉਹ ਵੀ ਆਪਣੇ ਆਪ ਨੂੰ ਮਾਰਦਾ ਸੀ ਕੋਈ ਗਲਤੀ ਤਾਂ ਹੋਈ ਨਾ ਹਾਂ ਯਾਰ ਗੱਲ ਸੁਣੋ ਮੈਂ ਗੱਲ ਮੈਂ ਸਿਆਸੀ ਨਹੀਂ ਮੈਂ ਇਹ ਦੱਸੋ ਬੱਚਾ ਤੁਹਾਡਾ ਹੋਵੇ ਪਾਸ ਹੋਵੇ ਤੇ ਖੁਸ਼ੀਆਂ ਕਰੋਗੇ ਕਿ ਛਿੱਤਰ ਮਾਰੋਗੇ ਹਾਂ ਮਿਠਾਈਆਂ ਆਏ ਹਾਏ ਉਹ ਸੁਣੀਏ ਬੜੀ ਖੁਸ਼ ਨਹੀਂ ਹੋ ਕੇ ਹਾਂ ਕਿਉਂ ਇਮਾਮ ਅਲੀ ਮਕਾਮ ਹਮਾਰੇ ਸਨ ਅੱਛਾ ਦੱਸੋ ਇਮਾਮ ਅਲੀ ਮਕਾਮ ਹਾਫਿਜ਼ ਸਨ ਕਿ ਨਹੀਂ ਅੱਛਾ ਜੋ ਖੁਦ ਹਾਫਿਜ਼ ਸਨ ਤੇ ਮੰਨਣ ਵਾਲੇ ਹਾਫਿਜ਼ ਰਹੋਗੇ ਅਕਸਰੀਅਤ ਹਾਫਿਜ਼ ਕਿਹੜੇ ਜਿਹੜੇ ਮੰਨਣ ਹਾਫਿਜ਼ ਯੂ ਨਹੀਂ ਪੜ੍ਹਨਾ ਨਾ ਹਾਂ ਸ਼ੁਕਰ ਅਲਹਮਦੁਲਿਲਾ ਬਸ ਅਕੀਦਾ ਨਹੀਂ ਖਰਾਬ ਕਰਨਾ ਹਮਾਰਾ ਅਕੀਦਾ ਸੁੱਚਾ ਸੱਚਾ ਹੈ ਪੀਰ ਮੇਰ ਅਲੀ ਸ਼ਾਹ ਸਾਹਿਬ ਨੇ ਫਰਮਾਇਆ ਜਿਤਨੇ ਵਲੀ ਸਭ ਵਾਲੇ ਸੁਣਵਾ ਜਮਾਤ ਮੇ ਜਿਤਨੇ ਗੌਸ ਕੋ ਤੋ ਅਬਦਾਲ ਸਭ ਵਾਲੇ ਸੁਣਵਾ ਜਮਾਤ ਮੇ ਹਮਾਰਾ ਅਕੀਦਾ ਵੋ ਅਕੀਦਾ ਜੋ ਸਵਾਬਾਂ ਦਾ ਅਕੀਦਾ ਹੈ ਸਵਾਬਾਂ ਦਾ ਅਕੀਦਾ ਵੋ ਅਕੀਦਾ ਹੈ ਜੋ ਹਜ਼ੂਰ ਦਾ ਅਕੀਦਾ ਹੈ ਕਿ ਨਹੀਂ ਸ਼ੁਕਰ ਅਲਹਮਦੁਲਿਲਾ ਅੱਲਾ ਹਮੇ ਇਸੇ ਅਕੀਦੇ ਨਾਲ ਕਾਇਮ ਤੇ ਦਹਿਮ ਰੱਖੇ ਗੁਨਾਹ ਮਾਫ ਹੋ ਸਕਦੇ ਨੇ ਲੇਕਿਨ ਬੇਅਦਬੀ ਨਹੀਂ ਗੰਦਾ ਆਂਡਾ ਉਸ ਬੱਚੇ ਨਹੀਂ ਨਿਕਲ ਸਕਦੇ ਬੇਅਦਬ ਗੰਦੇ ਆਂਡੇ ਦੀ ਮਿਸਾਲ ਹੁੰਦੀ ਹੈ ਅੱਲਾ ਸਭ ਨੂੰ ਅਦਬ ਦੀ ਦੌਲਤ ਨਸੀਬ ਫਰਮਾਏ ਮੈਂ ਸਦਕਾ ਹਜ਼ੂਰ ਦਾ ਗਾਵਾਂ ਗਾਵਾਂ ਤੇ ਗੀਤ ਗੈਰਾਂ ਤੇ ਗਾਵਾਂ ਤਾਂ ਬੇਵਫਾ ਹੋਇਆ ਨਾ ਹੁਣ ਮੈਂ ਆਪਣੇ ਨਬੀ ਦਾ ਸਦਕਾ ਅੱਛਾ ਇਹ ਦੱਸੋ ਹਜ਼ੂਰ ਨਬੀ ਪਾਕ ਸਲਮ ਉਮਦੀ ਦੀ ਕਬਰ ਤਸ਼ਰੀਫ ਲਾਤੇ ਅੱਛਾ ਕੈਮਰੇ ਦੀ ਅੱਖ ਵੇਖ ਰਹੀ ਤੇ ਨਬੀ ਦੀ ਅੱਖ ਨਹੀਂ ਵੇਖ ਸਕਦੀ ਹਾਂ ਜੋ ਕਬਰ ਵੇਖਦੇ ਨੇ ਅਭੀ ਵੇਖ ਰਹੇ ਨੇ ਮਹਬੂਬ ਕੀ ਮਹਿਫਲ ਕੋ ਮਹਬੂਬ ਸਜਾਤੇ ਹੈ ਆਤੇ ਵੋ ਜਿਨ ਕੋ ਉਹ ਯਾਰ ਮੈਨੂੰ ਤਾਂ ਦਾਵਤ ਦੀ ਥੋੜ੍ਹੇ ਮਲਿਕ ਸਾਹਿਬ ਆ ਕੇ ਨਹੀਂ ਮਿਲਦਾ ਹਾਲ ਤੇ ਮੈਂ ਕਿਹਾ ਚਲੋ ਬੱਚੇ ਨੂੰ ਮਿਲ ਲਈਏ ਇਹ ਕਿੱਥੋਂ ਆ ਗਏ ਪਤਾ ਨਹੀਂ ਕਿਸ ਤਰ੍ਹਾਂ ਇਕੱਠੇ ਹੋ ਗਏ ਨੂਰਾਨੀ ਸਾਹਿਬ ਨੂੰ ਕਿਸੇ ਨੇ ਪੁੱਛਿਆ ਅਸੀਂ ਆਪਣੇ ਹੀ ਖਾਂਦੇ ਹਾਂ ਕਿਸ ਤਰ੍ਹਾਂ ਨਬੀ ਦਾ ਸਦਕਾ ਨਬੀ ਦਾ ਸਦਕਾ ਨੂਰਾਨੀ ਸਾਹਿਬ ਜੀ ਕਿੱਥੇ ਹੁਣ ਆਲਮਦੀਨ ਮਿਲੇਗੀ ਉਹਨੇ ਕਿਹਾ ਤੂੰ ਦਾਵਤ ਕਿਸ ਨੂੰ ਦਿੱਤੀ ਹੈ ਉਹਨੇ ਕਿਹਾ ਮੈਂ ਤਾਂ ਆਪ ਨੂੰ ਉਹਨੇ ਕਿਹਾ ਜਿਹੜੇ ਮੇਰੇ ਨਾਲ ਆ ਨਾ ਮੇਰਾ ਸਦਕਾ ਪੈ ਕਰਦਾ ਹਾਂ ਹੁਣ ਦੇਖੋ ਨੀ ਮੇਰੇ ਨਾਲ ਆ ਨਾ ਜੀ ਸਦਕਾ ਖਾਂਦੇ ਪੈਣ ਕਿ ਨਹੀਂ ਅੱਛਾ ਮੈਨੂੰ ਦਾਵਤ ਦਿੰਦੇ ਤੇ ਬੰਦੇ ਤਾਂ ਸਾਰੇ ਕੁਝ ਨਾਲ ਹਾਂ ਇਹਨਾਂ ਨੂੰ ਕੋਈ ਨਹੀਂ ਬੁਲਾਉਂਦਾ ਮਾਲੂਮ ਹੈ ਕਿਸ ਨੂੰ ਜਾਗ ਪੜਦੀ ਹੈ ਨਾ ਕਿਸੇ ਅੱਲਾ ਵਾਲਾ ਨਾਲ ਲੱਗ ਜਾ ਨਾ ਇਹ ਜਿਹੜੀ ਹੈ ਨਾ ਖੋਟ ਇਹ ਜਦੋਂ ਸੋਨੇ ਨਾਲ ਜਾਂਦੀ ਹੈ ਨਾ ਜੁੜ ਤੇ ਕੀਮਤ ਉਹਦੀ ਸੋਨਾ ਅੱਲਾ ਕਰੇ ਜੁੜੀ ਰਹੇ ਹਾਂ ਅੱਲਾ ਕਰੇ ਜੁੜੀ ਰਹੇ ਉਹ ਮੁਰੀਦ ਜਦੋਂ ਪੀਰ ਨਾਲ ਜੁੜ ਜਾਵੇ ਖੁਦਾ ਦੀ ਕਸਮ ਫਿਰ ਦਾਤਾ ਦਾਤਾ ਤੇ ਫਰੀਦ ਫਰੀਦ ਜਦੋਂ ਦਾਤਾ ਸਾਹਿਬ ਤਸ਼ਰੀਫ ਲਿਆਏ ਤੇ ਹਿੰਦੂ ਕਿਆ ਕਹਿੰਦੇ ਹਿੰਦੂ ਹਿੰਦੂ ਦਾ ਨਾਂ ਕਿਆ ਥਾ ਸ਼ੇਖ ਹਿੰਦੀ ਅੱਜ ਵੀ ਉਰਸ ਹੋ ਰਿਹਾ ਉਹਨਾਂ ਦਾ ਉਦੋਂ ਦਾ ਉਰਸ ਹੋਣ ਲੱਗਾ ਜਦੋਂ ਦਾਤਾ ਸਾਹਿਬ ਆਇਆ ਉਹ ਜਾਦੂਗਰ ਸੀ ਉਹਨੇ ਤੌਬਾ ਕੀਤੀ ਦਾਤੇ ਹੱਥ ਤੇ ਬੈਤ ਕੀਤੀ ਨਾਲ ਮਿਜ਼ਾਰ ਹੈ
ਮੈਂ ਕਹਤਾ ਹਿੰਦੂ ਹੋ ਕੋਈ ਤੋਬਾ ਕਰੇ ਤੇ ਨਾਲ ਜੁੜੇ ਤਾਂ ਕੀਮਤ ਸੋਨਾ ਕੋਟ ਨਾਲ ਜੁੜੇ ਤਾਂ ਕੀਮਤ ਸੋਨਾ ਮੈਂ ਤੁਹਾਨੂੰ ਜੋੜਨਾ ਚਾਹਤਾ ਤੋੜਨਾ ਨਹੀਂ ਚਾਹਤਾ ਹਾਂ ਕਿਉਂ ਇੱਕ ਕੰਮ ਹੈ ਸੂਈ ਦਾ ਜੋੜਨਾ ਇੱਕ ਕੰਮ ਹੈ ਕੈਚੀ ਦਾ ਕੱਟਣਾ ਹਮ ਕੱਟਣ ਵਾਲੇ ਨਹੀਂ ਹਮ ਜੋੜਨ ਵਾਲੇ ਹੈ ਹਾਂ ਆਏ ਹਾਏ ਹਾਏ ਮੁਰਸ਼ਿਦ ਨੇ ਦੱਸਿਆ ਨਾ ਫਨ ਵੀ ਮੁਰਸ਼ਿਦ ਦੱਸਿਆ ਨਾ ਅੱਲਾ ਸਾਹਿਬ ਨੂੰ ਸਮਝ ਤਾ ਫਰਮਾਇਆ ਅੱਛਾ ਕੋਈ ਬੰਦਾ ਹੈ ਜਿਹੜਾ ਪੈਸਾ ਥੋੜ੍ਹਾ ਲੱਗਦੀ ਫਾਇਦਾ ਜ਼ਿਆਦਾ ਸੀ ਆਪਣੇ ਬੱਚੇ ਨੂੰ ਦੀਨ ਦੀ ਤਲੀ ਪੜ੍ਹਾਏ ਮਾਸ਼ਾਅੱਲਾ ਮਾਸ਼ਾਅੱਲਾ ਹਾਫਿਜ਼ ਬਣਾਉਣਾ ਹੈ ਬੱਚਾ ਹਾਫਿਜ਼ ਬਣ ਜਾਏ ਆਲਿਮ ਬਣ ਜਾਏ ਜੇ ਹਮਾਰੀ ਲੈਣ ਜੋ ਹਮ ਪੀਰ ਬਣਾਤੇ ਅਲਾਮਾ ਸਾਹਿਬ ਦੋਨੋਂ ਭਾਈ ਬੈਠੇ ਨੇ ਇਹਨਾਂ ਦੀ ਵਾਲਦਾ ਆਲਮਾ ਸੀ ਇਹ ਚਾਰ ਹਮਸ਼ੀਰਾਂ ਅਤੇ ਚਾਰ ਭਾਈ ਸਾਰੇ ਆਲਿਮ ਸਾਰੇ ਆਲਿਮ ਮੌਲਾਨਾ ਸਾਹਿਬ ਦਾ ਸੀ ਸਾਰੇ ਅੱਠਾਂ ਦੇ ਚਾਲੀ ਬੱਚੇ ਹਨ ਸਾਰੇ ਆਲਮ ਦੀਰ ਪਾਠ ਕਿਤਨੀ ਖੁਸ਼ ਨਸੀਬ ਕਰਮਾਂ ਵਾਲੀ ਮਾਂ ਹਾਂ ਕਿਤਨੀ ਖੁਸ਼ ਨਸੀਬ ਲੋਕ ਕਹਿੰਦੇ ਨੇ ਮੌਲਾਨਾ ਅੱਲਾ ਦਾ ਪਤਾ ਤੈਨੂੰ ਨਹੀਂ ਪਤਾ ਜਿਤਨਾ ਮੌਲਾਨਾ ਨੂੰ ਮਿਲਦਾ ਤੁਹਾਨੂੰ ਲੱਭਦਾ ਹੀ ਨਹੀਂ ਹਾਂ ਮੈਨੂੰ ਪਤਾ ਨਹੀਂ ਪੱਕੀ ਪਕਾਈ ਪੱਲੇ ਖਰਚ ਨਹੀਂ ਬਣਦੇ ਪੰਛੀ ਤੇ ਦਰਵੇਸ਼ ਜਿੱਦਾਂ ਤਕਵਾ ਰੱਬ ਤੇ ਉਹਨੂੰ ਰਿਜ਼ਕ ਹਾਂ